1999 में लगे दिसंबर 2000 दी ते मैं सियाल दे दिन से मैं जिम ला रहा सा 6:45 PAU कैंप चलंदा जी ते वाइफ मेरी आई 6 बजे दा शाम दा टाइम होना जो कॉर्डलेस लिया इना दा ना चूड़ा टूटा खूब घूमडी नाल बेचारे आए कहिंदे सीएम साहब आ टेलीफोन दे उपर मैं कहिंदा नहीं होर आधा घंटा लगणा तो मैं वो जिम चो एक्सरसाइज करके कंबल कुंबल लेके आ रहा ठंड बहुत सी उन्हें चलो मेरे मनजीत सिंह इतने एस डी एम हों कार लेके आ गया भी सर सीएम साहब तुम मिलना चाहते हैं तो ड्राइंग रूम च बैठ गया सी मैं क्या भी देख मेरा हूँ बहुत बुरा हाल है मैं एक घंटा होश नहीं मैंने रेडी बिल्कुल मैम डेड मैम तो मैं फोन ते गया सत श्रीकाल सर वो कहते सत श्रीकाल मैं सर तुहाडे को प्रोग्राम तो है नहीं सी आउंदा नहीं मैं इतने किसी फंक्शन आया मैं हाँ जी सर अच्छा वो समझ गए भी टाल रहा 5-7-10 मुंडे मेरे बड़े क्लोज फ्रेंड्स सारे सेकंड लेफ्टिनेंट मेरे लिए फार्म लिया है ते मेरा भी जी करे भी आर्मी बड़े होंगे अफसर होंदा खैर मेरी मां ना मनी भी नहीं फौज नहीं जाना तो मैं याद है 2004 दे विच मैं गवर्नमेंट ऑफ इंडिया लो में इंटीमेशन दे अखबार च भी आ गया 2004 च भी तुहानूं ऑनरी कर्नल कमांडेंट एनएससीसी दा लाया जांदा तो जो अखबार सी तो गवर्नर साहब ने भी पढ़िया जनरल ऑर्डर ने मेरे नाल प्यार कर दिंदे सी तो उन्हां दा फोन आ गया मैंने पहले ना ने बुलाया कृपाल आई विल डू द पेपिंग सेरेमनी सो राजभवन दे विच मेरे स्टार लाए ने मैं हूँ 82 साल देना नवंबर मैं कोई मेडिसिन नहीं लेता जी खुश रहने की कोशिश करी रब का शुकराना करीदा सेहत का ध्यान रखीदा खाण पीन का बहुत कंट्रोल रखीदा इन्हां चीज़ों का ध्यान रखो लाइफ इज ए वेरी प्लेजेंट एक्सपीरियंस कई वाक्य जिहड़े तुहाडे जानकारां ने सांझे कीते ने तुहाडे मूहों भी सुनने चाहांगे कि जदों भी तुसीं चाहे पीएयू दे विच सेवावां निभा रहे सन या होर कई जगह ते सन तुसी जिम नू बहुत सीरियसली लिया कई चीजा जिम दी खातर छड्ड भी दित्तियां सो एक वाक्या मैं तुहाडे मुंह पुछना चाहांगा कि एक बार अजिहा कहिंदे वाक्या होया सी कि जिहड़े मुख्यमंत्री सन पंजाब दे मरहूम साडे प्रकाश सिंह बादल ओह किते तुहानू कॉल कर रहे सन और तुसी एक्सरसाइज दे विच बिजी सी और तुसी एक्सरसाइज नहीं छड्डी उहनां दा फोन कॉल जिहड़ी मिस करती सी इदां दा भी कोई वाक्या तुहाडे नाल होया सी इह मैनूं याद है 1999 मेरा ख्याल दसंबर दी गल है मैं उदों प्रो वीसी सी नवंबर 1999 में प्रो वीसी लग गए वीसी ने मैंने लाया ना फिर बाद डॉक्टर कालकट वीसी वो कहते भी उन्होंने प्रो वीसी लाओ जी एडमिनिस्ट्रेशन उन्होंने देनी मैं जो टैक्निकल काम है सामभी जाऊँ तो मैं लाता ये दिसंबर मेरा ख्याल 1999 की गल होगी तो मैं दिसंबर का महीना सी तो नहीं दिसंबर 2000 की 1999 लग गए दिसंबर 2000 की तो मैं सियाल के दिन से मैं जिम ला रहा सा 6:45 PAU कैंप चलंदा ते वाइफ मेरी आई 6 बजे दा शाम दा टाइम होना जो कॉर्डलेस लिया इन्हां दा ना चूड़ा टूटा खूब घूमडी नाल बेचारे आए कहिंदे सीएम साहब आ टेलीफोन दे उपर मैं कहिंदा नहीं होर अद्धा घंटा लगना हुण नहीं कहिंदे नहीं सटन हाउस बैठे मैं कहिंदा नो सॉरी मैं हुण एक्सरसाइज कर रहा तो ये वापस चले गए तो मैं वो जिम चो एक्सरसाइज करके कंबल कुंबल लैके आ रहा ठंड बहुत सी उन्हें चलो मेरे मनजीत सिंह इतने हुंदा SDM हुंदा सी वो कार लेके आ गया भी सर सीएम साहब तुहानू मिलना चाहुंदे आ ते ड्राइंग रूम च बैठ गया सी मैं कहा भी देख मेरा हुण बहुत बुरा हाल है मैं एक घंटा होश नहीं मैंने रेडी बिल्कुल मैम डेड मैम मैं एक नहीं मिल सकता मैं कहा उन्हें तो प्रोग्राम तो कोई है नहीं सी कहते कि फंक्शन से आए सी ते उत्थे इन्हां जी कीता भी मैं रेस्ट करा सैटन हाउस बड़ा फेवरेट हुंदा सी प्रकाश सिंह बादल जी का वो इत्थे आ गए ते थोड़ी देर बाद विड्रॉल सिम्पटम हुंदे मेरे चार सवेरे बंदे है नहीं कोई वीसी नूं बुलाओ ते वीसी साहब का पता किया कालकट साहब का वह कहते चंडीगढ़ गए हैं चलो प्रो वीसी बुला लो भी तुम बुला रहे मैं नहीं मैं अजे घंटा नहीं जा सकता कहते फिर फोन पर गल कर दो तो मैं फोन पर गया सत श्रीकाल सर वो अगों कहते सत श्रीकाल मैं सर तुहाडे को प्रोग्राम तो है नहीं आने का नहीं मैं इतने किसी फंक्शन पर आया मैं हाँ जी सर अच्छा वो समझ गए भी टाल रहा जी नॉर्मली तो मैं भजा जाता क्योंकि मेरे वीसी का भी केस चल रहा है पर मैं क्या भी मेरी तो हिम्मत ही नहीं हैगी हूँ मैं क्या जी हाँ सर दसो कहते भी एक वैजीटेबल एक्सपर्ट तो एक सॉयल का एक्सपर्ट मैंने पे क्योंकि टैक्निकली काफ़ी कर देंगे डिस्कशन तो मैं अपने पीए नू कहता तो वह मैंने याद अगले दिन मेरी वाइफ का ताए का मुंडा सी जीत सिंह कंग डिस्ट्रिक्ट रेवन्यू अफसर रिटायर वो आया मेरे सामने
ਜੋ ਕਹਿੰਦਾ ਭਾਈ ਆ ਤੇਰੀਆਂ ਬੜੀਆਂ ਗੱਲਾਂ ਸੁਣ ਰਿਹਾ ਵੀਸੀ ਬਣ ਨੂੰ ਤੇ ਮੇਰੀ ਵਾਈਫ ਕਹਿੰਦੀ ਭਾਜੀ ਸਵਾਹ ਵੀਸੀ ਬਣਨਾ ਹੀ ਇਹਨੇ ਰਾਤੀ ਸੀਐਮ ਸਾਹਿਬ ਆਏ ਸੀ ਤੇ ਉਹਨਾਂ ਨੇ ਮੈਨੂੰ ਬੁਲਾਇਆ ਮਿਲਣ ਕਹਿੰਦੇ ਤੂੰ ਨੀ ਬਣ ਸਕਦਾ ਕਹਿੰਦਾ ਤੇ ਜਦ ਮੈਂ 1 ਅਪ੍ਰੈਲ 2001 ਨੂੰ ਬਣਿਆ ਸਭ ਤੋਂ ਪਹਿਲਾਂ ਉਹਦਾ ਚੰਡੀਗੜ੍ਹੋਂ ਫੋਨ ਆਇਆ ਕਹਿੰਦਾ ਭਾਈ ਆ ਵਧਾਈਆਂ ਮੈਨੂੰ ਬਣਾ ਦਿੱਤਾ ਉਹਨਾਂ ਸੋ ਮੈਂ ਮਤਲਬ ਇਹਦੇ 'ਚ ਕੋਈ ਐਰੋਗੈਂਸ ਨਹੀਂ ਕੋਈ ਇਹ 'ਚ ਘਮੰਡ ਨਹੀਂ ਪਰ ਮੇਰੇ 'ਚ ਉਦੋਂ ਹਿੰਮਤ ਹੀ ਨਹੀਂ ਹੁੰਦੀ ਐਕਸਰਸਾਈਜ਼ ਕਰਕੇ ਇੰਨਾ ਥੱਕ ਜਾਂਦਾ ਸਾਂ ਬਹੁਤ ਹੈਵੀ ਕਰਦਾ ਸਾਂ ਵੀ ਜਾਣ ਦੀ ਹਿੰਮਤ ਹੀ ਨਹੀਂ ਸੀ ਹੁੰਦੀ ਉਹ ਐਕਸਰਸਾਈਜ਼ ਦੀ ਤਾਂ ਇਹ ਗੱਲ ਤੁਸੀਂ ਦੱਸੀ ਮੈਂ 1964 'ਚ ਵਿਆਹ ਹੋਇਆ ਮੇਰਾ ਤੇ ਵਾਈਫ ਮੇਰੀ ਚੰਡੀਗੜ੍ਹ ਦੀ ਪੜ੍ਹੀ ਹੈ ਮੈਂ ਲੋਪ ਹੋ ਕੇ ਦਾ ਮਜ਼ਾ ਤੇ ਇਹ ਮੈਨੂੰ ਕਿਹਾ ਕਰੇ ਤੁਸੀਂ ਟੈਨਿਸ ਖੇਡਿਆ ਕਰੋ ਕੋਈ ਬੈਡਮਿੰਟਨ ਖੇਡਿਆ ਕਰੋ ਮੈਂ ਕਿਹਾ ਨਹੀਂ ਮੈਂ ਤੈਨੂੰ ਛੱਡ ਸਕਦਾ ਮੈਂ ਇਹਨੂੰ ਨਹੀਂ ਛੱਡ ਸਕਦਾ ਹਾਸੇ ਦੇ ਮੂਡ ਸੋ ਉਹਦੇ ਬਾਅਦ ਉਹਨੇ ਤਾਂ ਨਹੀਂ ਕਦੇ ਕਿਹਾ ਵੀ ਨਾਚ ਨਾ ਕਰਿਆ ਕਰੋ ਸੋ ਉਹ ਮੈਂ ਪੈਸ਼ਨ ਸੀ ਬਿਲਕੁਲ ਸਿਆਣੇ ਕਹਿੰਦੇ ਨੇ ਕੋਈ ਵੀ ਕੰਮ ਜਨੂੰਨ ਤੋਂ ਬਿਨਾ ਨਹੀਂ ਹੋ ਸਕਦਾ ਤੁਸੀਂ ਉਹ ਜਨੂੰਨ ਜਿਹੜਾ ਆਪਣੀ ਸਿਹਤ ਨੂੰ ਸੰਭਾਲਣ ਦਾ ਹੁਣ ਵੀ ਹੈ ਅਜੇ ਵੀ ਹਾਲੇ ਤੱਕ ਬਰਕਰਾਰ ਹੈ ਸੋ ਇੱਕ ਹੋਰ ਜਿਹੜੀ ਮੈਂ ਵਾਕਿਆ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਫੌਜ ਦੇ ਵਿੱਚ ਜਾਣ ਦੇ ਇੱਛੁਕ ਸੀ ਤੁਸੀਂ ਪਰ ਤੁਹਾਡੇ ਜਿਹੜੇ ਮਦਰ ਨੇ ਜਿਵੇਂ ਦੱਸਿਆ ਵੀ ਸਖਤ ਸਨ ਔਰ ਲਾਡ ਪਿਆਰ ਵੀ ਤੁਹਾਨੂੰ ਬਹੁਤ ਕਰਦੇ ਸਨ ਕਿਉਂਕਿ ਇਕੱਲੇ ਇਕੱਲੇ ਸੀ ਤੇ ਉਹਨਾਂ ਨੇ ਮਨਾ ਕਰਤਾ ਸੀ ਵੀ ਫੌਜ ਦੇ ਵਿੱਚ ਨਹੀਂ ਜਾਣਾ ਪਰ ਉਹ ਤੁਹਾਡੀ ਇੱਛਾ ਅੱਗੇ 2005 ਦੇ ਵਿੱਚ ਪੂਰੀ ਹੋਈ ਸੀ ਉਸ ਬਾਰੇ ਵੀ ਦਰਸ਼ਕਾਂ ਨੂੰ ਥੋੜਾ ਜਿਹਾ ਦੱਸੋ ਤੁਸੀਂ ਕਾਫੀ ਮਿਹਨਤ ਕਰਕੇ ਆਏ ਸਰ ਤੁਹਾਡੀ ਸ਼ਖਸੀਅਤ ਅਜਿਹੀ ਆ ਸਾਡੇ ਵਰਗੇ ਨੌਜਵਾਨਾਂ ਦੇ ਲਈ ਤੁਸੀਂ ਇੱਕ ਇਨਸਪੀਰੇਸ਼ਨ ਹੋ ਔਰ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹ ਜਾਣਕਾਰੀ ਹਾਸਲ ਕਰੀਏ ਨਹੀਂ ਇਦਾਂ 1962 ਚ ਚਾਈਨਾ ਦੀ ਲੜਾਈ ਹੋਈ ਨਾ ਜੀ ਤੇ 1963 ਚ ਐਮਰਜੈਂਸੀ ਕਮਿਸ਼ਨ ਗਵਰਨਮੈਂਟ ਆਫ ਇੰਡੀਆ ਨੇ ਖੋਲਤਾ ਜੀ ਪਹਿਲਾਂ ਵੀ ਸੀ ਪਰ ਉਦੋਂ ਫਿਰ ਜ਼ਿਆਦਾ ਲਾਰਜ ਸਕੇਲ ਤੇ ਤੋ ਮੇਰੇ ਨਾਲ ਦੇ ਜਿੰਨੇ ਵੀ ਮੁੰਡੇ ਬੀਐਸਸੀ ਕਰਕੇ ਆਏ ਸੀ ਖਾਲਸਾ ਕਾਲਜ ਜੋ ਮੇਰੇ ਕਲਾਸ ਫੈਲੋ ਸੀ ਇਨਕਲੂਡਿੰਗ ਸਾਧੂ ਸਿੰਘ ਕੰਗ ਹੁੰਦਾ ਸੀ ਮੇਰੀ ਵਾਈਫ ਤੋਂ ਵੱਡਾ ਸੀ ਮੇਰੇ ਦਾ ਬ੍ਰਦਰ ਜਿਹੜਾ ਸਾਲਾ ਬਾਜੀ ਬਣਿਆ ਉਦੋਂ ਤੇ ਉਹ ਸੀ 5-7-10 ਮੁੰਡੇ ਮੇਰੇ ਬੜੇ ਕਲੋਜ਼ ਫਰੈਂਡ ਸੀ ਤੇ ਉਹ ਸਾਰੇ ਸੈਕੰਡ ਲੈਫਟੀਨੈਂਟ ਮੇਰੇ ਲਈ ਫਾਰਮ ਲਿਆ ਹੈ ਤੇ ਮੇਰਾ ਵੀ ਜੀ ਕਰੇ ਵੀ ਆਰਮੀ ਬੜੇ ਹੁੰਦੇ ਅਫਸਰ ਹੁੰਦਾ ਤੇ ਖੈਰ ਉਹ ਮੇਰੀ ਮਾਂ ਨਾ ਮੰਨੀ ਵੀ ਨਹੀਂ ਫੌਜ ਚ ਨਹੀਂ ਜਾਣਾ ਤੋ ਉਹ ਮੁੰਡੇ ਸਾਰੇ ਜਾਂ ਚਲੇ ਗਏ ਉਹਨਾਂ ਚੋਂ ਕੁਝ ਤਾਂ ਰਹਿ ਗਏ ਬਾਕੀ ਜੇ ਉੱਥੋਂ 5 ਸਾਲ ਕਰਕੇ ਆ ਗਏ ਉਹਨਾਂ ਦੇ ਵਿੱਚ 2-3 ਦੇ ਡਾਇਰੈਕਟ ਐਗਰੀਕਲਚਰ ਵੀ ਲੱਗੇ ਅਵਤਾਰ ਸਿੰਘ ਰੰਧਾਵਾ ਸੀ ਹਾਂਜੀ ਦੀਪ ਸਿੰਘ ਸੋਤਾ ਸੀ ਇਹ ਸਾਰੇ ਡਾਇਰੈਕਟ ਐਗਰੀਕਲਚਰ ਵੀ ਲੱਗੇ ਬਾਅਦ ਦੇ ਵਿੱਚ ਸੋ ਇਹ ਮੇਰੇ ਸਾਰੇ ਕਲਾਸ ਫੇਲ ਹੁੰਦੇ ਤੋ ਉਹ ਮੇਰੇ ਦਿਲ ਦੇ ਵਿੱਚ ਜ਼ਰੂਰ ਰਹਿ ਗਿਆ ਯਾਰ ਕਿਉਂਕਿ ਜਦ ਉਹਨਾਂ ਨੂੰ ਮੈਂ ਦੇਖਣਾ ਨਾ ਵੀ ਉਹਨਾਂ ਨੇ ਉਹ ਯੂਨੀਫਾਰਮ ਪਾਈ ਆ ਆਫੀਸਰ ਵਾਲੀ ਕੈਪਟਨ ਵਾਲੀ ਆ ਤੇ ਉਹ ਬੜਾ ਦਿਲ ਦੇ ਹੁੰਦੇ ਯੂਨੀਕ ਕਿੰਨੀ ਸੋਹਣੀ ਆ ਯੂਨੀਫਾਰਮ ਤੋ ਮੈਨੂੰ ਯਾਦ ਆ 2004 ਦੇ ਵਿੱਚ ਜੀ ਮੈਨੂੰ ਗਵਰਨਮੈਂਟ ਆਫ ਇੰਡੀਆ ਵੱਲੋਂ ਵੀ ਆਈ ਇੰਟੀਮੇਸ਼ਨ ਤੇ ਅਖਬਾਰ 'ਚ ਵੀ ਆ ਗਿਆ 2004 'ਚ ਵੀ ਤੁਹਾਨੂੰ ਆਨਰੇਰੀ ਕਰਨਲ ਕਮਾਂਡਰ NSCC ਦਾ ਲਾਇਆ ਜਾਂਦਾ ਉਹ ਜਦ ਅਖਬਾਰ ਸੀ ਤੇ ਉਹ ਗਵਰਨਰ ਸਾਹਿਬ ਨੇ ਵੀ ਪੜ੍ਹ ਲਿਆ ਜਨਰਲ ਰੋਡਰਿਗਸ ਨੇ ਮੇਰੇ ਨਾਲ ਬੜਾ ਪਿਆਰ ਕਰਦੇ ਹੁੰਦੇ ਸੀ ਉਹਨਾਂ ਦਾ ਫੋਨ ਆ ਗਿਆ ਮੈਨੂੰ ਪਹਿਲੇ ਨਾਂ ਨੇ ਬੁਲਾਇਆ ਕਿਰਪਾਲ ਆਈ ਵਿਲ ਡੂ ਦੀ ਪੇਪਿੰਗ ਸੈਰੇਮਨੀ ਸੋ ਉਹ ਰਾਜ ਭਵਨ ਦੇ ਵਿੱਚ ਉਹ ਮੇਰੇ ਸਟਾਰ ਲਾਇਆ ਨੇ ਤੇ ਮੈਨੂੰ ਪੁੱਛਦੇ ਨੇ ਹਾਊ ਆਰ ਯੂ ਫੀਲਿੰਗ ਜਦੋਂ ਯੂਨੀਫਾਰਮ ਮੈਂ ਯਕੀਨ ਕਰਿਓ ਉਹ ਯੂਨੀਫਾਰਮ ਦੇ ਵਿੱਚ ਮੈਨੂੰ ਇੰਨਾ ਜੋਸ਼ ਔਰ ਹੌਸਲਾ ਮਿਲਿਆ ਨਾ ਮਤਲਬ ਤੁਸੀਂ ਤੁਹਾਡੇ ਜਿੱਦਾਂ ਫੀਲਿੰਗ ਹੁੰਦੀ ਨਾ ਵੀ ਦੇਸ਼ ਪ੍ਰਤੀ ਐਗਜ਼ੈਪਟਿਊਟਿਜ਼ਮ ਉਹ ਮੈਂ ਕਹਾਂ ਜੀ ਫੀਲਿੰਗ ਐਟ ਦੀ ਟੌਪ ਆਫ ਦੀ ਵਰਲਡ ਮਤਲਬ ਮੇਰੇ ਵਰਲਡ ਸਨ ਬੜੀ ਅਜੀਬ ਫੀਲਿੰਗ ਮੈਨੂੰ ਬਹੁਤ ਬਿਆਨ ਨਹੀਂ ਕੀਤੀ ਜਾ ਸਕਦੀ ਵੀ ਔਰ ਮੇਰੇ ਇਹ ਵੀ ਯਾਰ ਮੇਰਾ ਮਨ ਜੇ ਕਰਦਾ ਹੁੰਦਾ ਸੀ ਤੇ ਫਿਰ ਸ਼ਾਇਦ ਮੈਂ ਕਰਨਲ ਨਾ ਬਣਦਾ ਹੁਣ ਆਨਰੇਰੀ ਕਰਨਲ ਰੱਬ ਨੇ ਦੇਤਾ ਬਿਲਕੁਲ ਸੋ ਗ੍ਰੇਟ ਬਿਲਕੁਲ ਉਹ ਕਹਿੰਦੇ ਆ ਨਾ ਕਹਾਵਤ ਸਮੇਂ ਸੇ ਪਹਿਲੇ ਭਾਗਯ ਸੇ ਜ਼ਿਆਦਾ ਕਿਸੇ ਕੋ ਕੁਛ ਨਹੀਂ ਮਿਲਦਾ ਸੋ ਜਦੋਂ ਤੁਹਾਡੀ ਇੱਕ ਇੱਛਾ ਸੀ ਉਹ ਉਸੇ ਸਮੇਂ ਪੂਰੀ ਹੋਈ ਜਦੋਂ ਸਹੀ ਸਮਾਂ ਸੀ ਪਰ ਪੂਰੀ ਜ਼ਰੂਰ ਪਰਮਾਤਮਾ ਨੇ ਸੁਣਦਾ ਉਹ ਪਰਮਾਤਮਾ ਨਹੀਂ ਮੇਰਾ ਉਹਨੇ ਫਿਰ ਮਾਰਚ ਪਾਸਟ ਕਰਾਇਆ ਮੇਰੇ ਉਹਨਾਂ ਨੇ ਪਿਪਿੰਗ ਸੈਰੇਮਨੀ ਕੀਤੀ ਗਵਰਨਰ ਸਾਹਿਬ ਨੇ ਜਨਰਲ ਰੋਡਰਿਗਸ ਨੇ ਯੂ ਹੈਵ ਜੁਆਇਨਡ ਆਵਰ ਟ੍ਰਾਈਬ ਆਈ ਐਮ ਸੋ ਹੈਪੀ ਫਾਰ ਯੂ ਖੁਸ਼ੀ ਮਿਲਦੀ ਨੈਚੁਰਲੀ ਔਲਖ ਸਾਹਿਬ ਹੁਣ ਜਾਣਨਾ ਚਾਹਾਂਗਾ 80-82 ਸਾਲ ਦੀ ਉਮਰ ਦੇ ਵਿੱਚ ਵੱਖ ਵੱਖ ਤਜਰਬੇ ਜਿਹੜੇ ਤੁਹਾਡੇ ਨੇ ਕੁਝ ਸਾਂਝੇ ਵੀ ਕੀਤੇ ਇੱਕ ਹੋਰ ਮੈਂ ਤਜਰਬਾ ਜਿਹੜਾ ਮੱਲਾਂ ਦੀਆਂ ਗੱਲਾਂ ਇੱਕ ਕਿਤਾਬ ਆਈ ਸੀ ਉਹਦੇ ਵਿੱਚ ਤੁਹਾਡੇ ਬਾਰੇ ਜ਼ਿਕਰ ਕੀਤਾ ਗਿਆ ਸੀ ਮੈਂ ਕਹਾਂਗਾ ਕਿ ਦਰਸ਼ਕਾਂ ਨੂੰ ਉਹ ਦਿਖਾਈ ਜਾਵੇ ਕਿਉਂਕਿ ਵੈਸੇ ਮੈਂ ਕਿਸੇ ਦੀ ਨਿਖੇਧੀ ਨਹੀਂ ਕਰਦਾ ਪਰ ਅੱਜ ਕੱਲ ਵੇਖਿਆ ਜਾਂਦਾ ਨੌਜਵਾਨ ਜਿਹੜੇ ਨੇ ਸੋਸ਼ਲਾਈਜ਼ ਬਹੁਤ ਨੇ ਸੋਸ਼ਲ ਮੀਡੀਆ ਤੇ ਐਕਟਿਵ ਬਹੁਤ ਨੇ ਉਹ ਜੇ 1 ਮਹੀਨਾ ਜਿਮ ਲਗਾਉਂਦੇ ਨੇ ਤਾਂ ਆਪਣੀਆਂ ਵੱਖ ਵੱਖ ਤਰੀਕਿਆਂ ਦੀਆਂ ਫੋਟੋਆਂ ਪਾਉਂਦੇ ਨੇ ਪਰ ਤੁਸੀਂ ਪਿਛਲੇ ਕਈ ਸਾਲਾਂ ਤੋਂ ਭਲਵਾਨੀ ਦੇ ਨਾਲ ਜੁੜੇ ਹੋਏ ਹੋ ਸਿਹਤ ਦੇ ਨਾਲ ਜੁੜੇ ਹੋਏ ਹੋ ਸੋ ਮੈਂ ਦਰਸ਼ਕਾਂ ਨੂੰ ਵਿਖਾਉਣਾ ਚਾਹਾਂਗਾ ਕਿ ਆਹ ਆਰਟੀਕਲ ਇਹਨਾਂ ਦਾ ਛਪਿਆ ਸੀ ਜਿਸ ਵਿੱਚ ਉਹਨਾਂ ਦੀ ਤਸਵੀਰ ਵੀ ਹੈ ਦੇਖ ਸਕਦੇ ਹੋ ਤੁਸੀਂ ਪਰ ਇਹਨਾਂ ਨੇ ਹਿਡਨ ਰੱਖਿਆ ਇਸ ਚੀਜ਼ ਨੂੰ ਇਸ ਦਾ ਦਿਖਾਵਾ ਨਹੀਂ ਕੀਤਾ ਕਿਉਂਕਿ ਜੋ ਇਹਨਾਂ ਦੀ ਕਾਰਜ ਸ਼ੈਲੀ ਸੀ ਸਿੱਖਿਆ ਦੇ ਨਾਲ ਜੁੜੀ ਹੋਈ ਉਹਦੇ ਵਿੱਚ ਪਰਪੱਕ ਸੀ ਇਹ ਬੱਚਿਆਂ ਨੂੰ ਸਿੱਖਿਆ ਦਿੰਦੇ ਸਨ ਪਰ ਇਸ ਦੇ ਨਾਲ ਨਾਲ ਜਿਹੜਾ ਸਿਹਤ ਵਿਗਿਆਨ ਦੀ ਜੇ ਗੱਲ ਕੀਤੀ ਜਾਵੇ ਸ਼ੁਰੂ ਤੋਂ ਹੀ ਇਹ ਜੁੜੇ ਹੋਏ ਸਨ ਆਪਣੀ ਸਿਹਤ ਨੂੰ ਸੰਭਾਲਣ ਦੇ ਲਈ ਇੱਕ ਜਨੂੰਨ ਸੀ ਇਹਨਾਂ ਦੇ ਵਿੱਚ ਸੋ ਮੈਂ ਇਹ ਤਾਂ ਦਿਖਾ ਰਿਹਾ ਕਿਉਂਕਿ ਨੌਜਵਾਨ ਜਿਹੜੇ ਅੱਜ ਕੱਲ੍ਹ ਨੇ
एक दो महीने जिम लगाते हैं सोशल मीडिया से फोटो पाउन लग जाते हैं पर इन्होंने अपने इस टैलेंट नू हिडन रखिया। नहीं जिहड़ा इह जे मैं होर ऐड करना चाहवांगा, हाँ जी एक मिनट, इह किताब प्रोफेसर करम सिंह ने लिखी, बड़ा वड्डा रिप्लोवान सी आप होए ने जी, तो इहदे बारे मतलब इन्ने क ज्यादा मैनू फूक दे रहे ने, कहिंदे इन्हां नू कुश्ती दी प्रेरणा पहलवान सरदार जसपाल सिंह विरक तों मिली, तुहानू दस्सिया सी मेरा ਉਹ ਬਾਅਦ ਚ ਰੈਸਲਿੰਗ ਕੋਚ ਰਿਟਾਇਰ ਹੋਏ ਜਿਨ੍ਹਾਂ ਦੀ ਸੰਗਤ ਵਿੱਚ ਆ ਕੇ ਉਹਨਾਂ ਦਾ ਭਲਵਾਨੀ ਦਾ ਸ਼ੌਕ ਵਧਿਆ। ਜੇ ਕਦੇ ਸਰਦਾਰ ਕਿਰਪਾਲ ਸਿੰਘ ਨੂੰ ਗਾਮਾ ਇਮਾਮ ਬਖਸ਼ ਵਾਂਗ ਨਰੋਲ ਪਹਿਲਵਾਨੀ ਕਰਨ ਦਾ ਮੌਕਾ ਪ੍ਰਾਪਤ ਹੁੰਦਾ ਤਾਂ ਲਾਜ਼ਮੀ ਉਹ ਵੀ ਅੱਜ ਦੇ ਗਾਮਾ ਜੀ ਗੰਡਾ ਸਿੰਘ ਜੋਹਲ ਹੁੰਦੇ ਤੇ ਭਲਵਾਨੀ ਮਤਲਬ ਉਹਨਾਂ ਨੇ, ਕਿਉਂਕਿ ਮੈਂ ਵਿਰਕ ਦੇ ਨਾਲ ਜਸਪਾਲ ਸਿੰਘ ਨਾਲ ਭਲਵਾਨੀ ਕਰਦਾ ਹਾਂ ਤਾਂ ਆਈ ਵਾਜ਼ ਗੁੱਡ ਐਟ ਇਟ, ਚੰਗਾ ਸੀ ਮੇਰਾ ਮਤਲਬ, ਪਰ ਮੈਂ ਕੰਪੀਟੀਸ਼ਨ ਚ ਮੇਰੇ ਚ ਇੱਕ ਨੁਕਸ ਸੀ ਜਾਂ ਕਮਜ਼ੋਰੀ ਕਹਿ ਲਓ, ਮੈਂ ਨਾ ਫਾਈਟਰ ਨਹੀਂ ਹੈਗਾ, ਅਗਰੈਸਿਵ ਨਹੀਂ ਹੈਗਾ, ਨਾ ਉਹ ਮੇਰੇ ਚ ਇੱਕ ਡਿਫੈਕਟ ਹੈਗਾ, ਇਸ ਕਰਕੇ ਮੈਂ ਲਾਈਟਲੀ ਲੈਣਾ ਵੀ ਯਾਰ ਹਰ ਵੀ ਜੋ ਕੋਈ ਗੱਲ ਨਹੀਂ, ਮੈਂ ਕਿਉਂਕਿ ਸਪੋਰਟਸ ਦੇ ਵਿੱਚ ਨਾ ਇਹ ਵੀ ਇੱਕ ਫਾਈਟਿੰਗ ਸਪਿਰਿਟ ਜਿਹੜੀ ਬੜੀ ਵੱਡੀ ਗੱਲ, ਸਾਡੇ ਪ੍ਰਿਥੀਪਾਲ ਵਾਜ਼ ਨੋਨ ਫਾਰ ਇਟ ਜਾਂ ਗੁਰਬਚਨ ਰੰਧਾਵੇ ਹੋਣੀ, ਮਿਲਖਾ ਸਿੰਘ ਹੋਣੀ, ਇਹ ਫਾਈਟਿੰਗ ਸਪਿਰਿਟ ਮੇਰੇ ਚ ਉਹ ਨਹੀਂ ਸੀ, ਮੈਂ ਉਹ ਮੈਂ ਲੈਕ ਕਰਦਾ ਸਾਂ, ਸੋ ਉਹ ਮੈਂ ਨਹੀਂ, ਮੈਨੂੰ ਬੋਡੀ ਇਹ ਨਹੀਂ ਸੀ, ਕਈਆਂ ਨੇ ਕਹਿਣਾ ਮੇਰੇ ਕੋਲ ਮਿਸਟਰ ਢੰਡ ਹੁੰਦਾ ਸੀ, ਬਾਅਦ ਚ ਮਿਸਟਰ ਇੰਡੀਆ ਵੀ ਬਣਿਆ, ਉਹਨੇ ਮੇਰੇ ਕੋਲ ਐਕਸਾਈਜ਼ ਕਰ, ਉਹਨੇ ਕਹਿਣਾ ਤੁਸੀਂ ਬੋਡੀ ਬਿਲਡਿੰਗ ਕੰਪੀਟੀਸ਼ਨ ਕਿਉਂ ਨਹੀਂ ਜਾਂਦੇ, ਮੈਂ ਕੋਈ ਗਿਆ ਉਦੋਂ ਮੇਰਾ ਮੋਢਾ ਉੱਤਰ ਗਿਆ ਮਿਸਟਰ ਪੰਜਾਬ ਲਈ, ਫਿਰ ਉਹਦੇ ਬਾਅਦ ਮੈਨੂੰ ਇਹਦੇ ਸ਼ੌਕ ਵੀ ਮੈਂ ਆਹ ਬਣਾ, ਕਿਤੇ ਕਿਤੇ ਨਾ ਕਿਤੇ ਮਾਤਾ ਜੀ ਦੇ ਝਿੜਕਾਂ ਦਾ ਵੀ ਡਰ ਲੱਗਦਾ ਸੀ, ਜਿਹਦੇ ਕਰਕੇ ਉਹ ਕਹਿੰਦੇ ਭਲਵਾਨੀ ਜਿਹੜੀ ਆ ਤੁਸੀਂ ਲੁਕ ਵੀ ਰੱਖੀ, ਨਜ਼ਰ ਲੱਗ ਜੂ। ਬਾਕੀ ਅਖੀਰ ਦੇ ਵਿੱਚ ਮੈਂ ਔਲਖ ਸਾਹਿਬ ਜਾਣਨਾ ਚਾਹਾਂਗਾ, ਜਿਹੜਾ ਜ਼ਿੰਦਗੀ ਦਾ ਤੁਹਾਡਾ ਸਫ਼ਰ ਸੀ, ਪਰਮਾਤਮਾ ਨੇ ਤੁਸੀਂ ਜਿਸ ਤਰ੍ਹਾਂ ਖੁਦ ਦੱਸਿਆ ਕਿ ਹਰ ਇੱਕ ਚੀਜ਼ ਦਿੱਤੀ, ਅਨਐਕਸਪੈਕਟਡ ਜਿਹੜੀਆਂ ਚੀਜ਼ਾਂ ਉਹ ਵੀ ਦਿੱਤੀਆਂ, ਕਿੱਦਾਂ ਦਾ ਰਿਹਾ ਫੈਮਿਲੀ ਦੀ ਸਪੋਰਟ ਰਹੀ, ਪਹਿਲਾਂ ਨਾਨਕਾ ਪਰਿਵਾਰ, ਫਿਰ ਤੁਹਾਡੇ ਮਦਰ, ਉਸ ਤੋਂ ਬਾਅਦ ਫਿਰ ਫੈਮਿਲੀ ਆਈ ਵਾਈਫ, ਤੁਹਾਡੇ ਬੱਚੇ, ਸਾਰੇ ਸਪੋਰਟਿਵ ਰਹੇ, ਪਰਮਾਤਮਾ ਦਾ ਸ਼ੁਕਰ ਅਦਾ ਕਰਦੇ ਹੋ, ਕਰਨਾ ਚਾਹੁੰਦੇ ਹੋ? ਜੋਬ ਨੀ ਕੀਤੀ, ਤਿੰਨੇ ਬੱਚੇ, ਉਹਨਾਂ ਤੇ ਮਿਹਨਤ ਲਾਈ, ਮੇਰੀ ਸਪੋਰਟ ਮੈਨੂੰ ਜੋਬ ਦੇ ਵਿੱਚ ਕਦੇ ਕੋਈ ਪ੍ਰੋਬਲਮ ਨਹੀਂ ਸਹੀ, ਸਾਰੀ ਇਹਨਾਂ ਨੇ ਸਾਂਭਿਆ, ਘਰ ਨੂੰ ਵੀ, ਤਾਂ ਹੀ ਦੇਖੋ ਮੈਂ ਅਸਿਸਟੈਂਟ ਪ੍ਰੋਫੈਸਰ, ਐਸੋਸੀਏਟ ਪ੍ਰੋਫੈਸਰ, ਪ੍ਰੋਫੈਸਰ, ਪ੍ਰੋਫੈਸਰ ਹੈਡ ਡੀਨ, ਡਾਇਰੈਕਟਰ ਸਰਚ, ਪ੍ਰੋ ਵੀ ਸੀ, ਵਾਈਸ ਚਾਂਸਲਰ, ਮੇਰੇ ਵਰਗਾ ਬੜਾ ਬੰਦਾ ਜਿਹਦੀ ਕੋਈ ਬਹੁਤ ਵੱਡੀ ਬੈਕਗਰਾਉਂਡ ਨਹੀਂ ਹੈਗੀ, ਕੋਈ ਬਹੁਤ ਟੋਪਰ ਨਹੀਂ ਵੀ ਮੈਂ ਕਹਿ ਸਕਦਾ, ਮੀਡੀਓਕਰ ਲਾਈਫ ਰੱਬ ਨੇ ਇੰਨਾ ਕੁ ਦਿੱਤਾ, ਉਹ ਬਿਨਾਂ ਸਪੋਰਟ ਤੋਂ ਨਹੀਂ ਸੀ ਮਿਲ ਸਕਦਾ, ਬਿਨਾਂ ਇਮਾਨਦਾਰੀ ਤੋਂ, ਉਹਨਾਂ ਦੇ ਮੇਰੇ ਸਾਰੇ, ਮੇਰੀ ਵਾਈਫ ਵੀ ਸਾਰੇ, ਅਸੀਂ ਇਮਾਨਦਾਰੀ ਤੇ ਬਹੁਤ, ਮੈਂ ਅਸੀਂ ਕੰਪਰੋਮਾਈਜ਼ ਨਹੀਂ ਕਰ ਸਕਦੇ ਜੀ ਇਹਨਾਂ ਚੀਜ਼ਾਂ ਦੇ, ਸੋ ਇਹ ਵੈਲਿਊਜ਼ ਜਿਹੜੀਆਂ ਹੈਗੀਆਂ, ਇਹਨਾਂ ਨੇ, ਮੇਰੀ ਮਦਰ ਬਹੁਤ ਸਖਤ ਹੁੰਦੀ ਸੀ ਵੀ ਮਿਹਨਤ ਕੰਮ ਕਰੋ, ਉਹ ਕਹਿੰਦੇ ਤੁਸੀਂ ਖਵਾਓ ਜਵਾਈ ਵਾਂਗੂ ਤੇ ਕੰਮ ਕਸਾਈ ਵਾਂਗੂ ਕਰਾਓ, ਤੋ ਇਹਨਾਂ ਸਾਰੀਆਂ ਚੀਜ਼ਾਂ ਨੇ ਬਹੁਤ ਕੰਟਰੀਬਿਊਟ ਕੀਤਾ ਬਹੁਤ ਮੇਰੇ ਲਈ। ਔਲਖ ਸਾਹਿਬ, ਅਖੀਰ ਦੇ ਵਿੱਚ ਆਪਣੇ ਚਾਹਣ ਵਾਲਿਆਂ ਨੂੰ ਔਰ ਸਾਡੇ ਦਰਸ਼ਕਾਂ ਨੂੰ ਕੋਈ ਸੁਨੇਹਾ ਤੁਸੀਂ ਦੇਣਾ ਚਾਹੁੰਦੇ ਹੋ? ਹਾਂ ਨਹੀਂ, ਸੁਨੇਹਾ ਤੇ ਇਹੀ ਹੈ ਵੀ ਆਪਾਂ ਵੀ ਸ਼ੁਡ ਆਲਵੇਜ਼ ਕਾਊਂਟ ਆਵਰ ਬਲੈਸਿੰਗਸ, ਨੇਕ ਨੀਤੀ, ਇਮਾਨਦਾਰੀ ਨਾਲ, ਔਰ ਦੇਖੋ ਆਪਣੇ ਆਪ ਨੂੰ ਪਿਆਰ ਕਰੋ ਜੀ, ਜਿੰਨਾ ਚਿਰ ਤੁਸੀਂ ਆਪਣੇ ਆਪ ਨੂੰ ਪਿਆਰ ਨਹੀਂ ਕਰਦਾ। ਹੁਣ ਦੇਖੋ ਮੈਂ ਆਈ ਐਮ ਵੈਰੀ ਫਾਉਂਡ ਆਫ ਡਰਿੰਕਸ ਜੀ, ਮੈਨੂੰ 4 ਸਾਲ ਹੋ ਗਏ ਮੈਂ ਡਰਿੰਕ ਨਹੀਂ ਕਰਦਾ, ਮੈਂ ਕਿਉਂਕਿ ਮੈਂ ਚਾਹੁੰਦਾ ਵੀ ਆਈ ਲਵ ਮਾਈ ਬੋਡੀ, ਮੈਂ ਹੁਣ ਡਰਿੰਕ ਕਰੂੰਗਾ ਅੱਜ ਤਾਂ ਜੀ, ਕੱਲ੍ਹ ਫਿਰ ਜੀ ਕਰੂੰ, ਮੈਂ ਕਿਉਂ ਪਨਿਸ਼ ਕਰਾਂ ਮੈਂ ਆਪਣੇ ਮੈਂ ਲਵ ਕਰ ਲਿਆ ਬੋਡੀ, ਸੋ ਲਵ ਯੋਰ ਸੈਲਫ, ਤਾਂ ਕਿ ਤੁਸੀਂ ਇਹਨੂੰ ਤੰਗ ਨਾ ਕਰੋ, ਨਸ਼ੇ ਨਾ ਕਰੋ, ਕੋਈ ਡਰੱਗਸ ਤੇ ਨਾ ਜਾਓ, ਇਹਦੀ ਖਿਆਲ ਰੱਖੋ, ਇਹ ਵੀ ਤੁਹਾਡਾ ਖਿਆਲ ਰੱਖੋ। ਹੁਣ ਦੇਖੋ ਮੈਂ ਹੁਣ 82 ਸਾਲ ਦੇ ਹੋਣਾ, ਨਵੰਬਰ ਮੈਂ ਕੋਈ ਮੈਡੀਸਨ ਨਹੀਂ ਲੈਂਦਾ ਜੀ, ਖੁਸ਼ ਰਹਿਣ ਦੀ ਕੋਸ਼ਿਸ਼ ਕਰੀ, ਰੱਬ ਦਾ ਸ਼ੁਕਰਾਨਾ ਕਰੀਦਾ, ਸਿਹਤ ਦਾ ਧਿਆਨ ਰੱਖੀਦਾ, ਖਾਣ ਪੀਣ ਦਾ ਬਹੁਤ ਕੰਟਰੋਲ ਰੱਖੀਦਾ, ਇਹਨਾਂ ਚੀਜ਼ਾਂ ਧਿਆਨ ਰੱਖੋ, ਲਾਈਫ ਇਜ਼ ਅ ਵੈਰੀ ਪਲੇਜ਼ੈਂਟ ਐਕਸਪੀਰੀਅੰਸ। ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ, ਸੋ ਕਾਈਂਡ ਆਫ ਯੂ। ਸੋ ਇਸ ਸਨ ਸਾਡੇ ਨਾਲ ਕਿਰਪਾਲ ਸਿੰਘ ਜੀ ਔਲਖ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਕੁਝ ਅਜਿਹੇ ਤਜਰਬੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ, ਔਰ ਉਸਦੇ ਨਾਲ ਨਾਲ ਜਿਹੜਾ ਉਹਨਾਂ ਦਾ ਹਿਡਨ ਇੱਕ ਪਹਿਲੂ ਸੀ ਜ਼ਿੰਦਗੀ ਦਾ ਭਲਵਾਨੀ ਵਾਲਾ, ਉਸ ਉੱਪਰ ਵੀ ਇੱਕ ਵਾਰ ਝਾਤ ਮਾਰੀ। ਸੋ ਉਹਨਾਂ ਨੇ ਇੱਕ ਮੈਸੇਜ ਵੀ ਤਮਾਮ ਪੰਜਾਬ ਦੇ ਨੌਜਵਾਨਾਂ ਨੂੰ ਦਿੱਤਾ ਕਿ ਬੇਸ਼ੱਕ ਤੁਸੀਂ ਕਿਸੇ ਵੀ ਕਿੱਤੇ ਦੇ ਵਿੱਚੋਂ ਕੋਈ ਵੀ ਕੰਮ ਕਰਦੇ ਹੋ, ਜਨੂੰਨ ਦੇ ਨਾਲ ਕਰੋ, ਜਜ਼ਬੇ ਦੇ ਨਾਲ ਕਰੋ, ਔਰ ਇਸ ਕੀਤੀ ਮਿਹਨਤ ਨੂੰ ਪਰਮਾਤਮਾ ਹਮੇਸ਼ਾ ਫਲ ਲਾਉਂਦਾ। ਕਿਉਂਕਿ ਇੱਕ ਅਜ਼ੀਮ ਸ਼ਾਇਰ ਦੀਆਂ ਬਾ ਕਮਾਲ ਲਿਖੀਆਂ ਲਾਈਨਾਂ ਨੇ ਕਿ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਉਹ ਲਾਵੇ ਜਾਂ ਨਾ ਲਾਵੇ। ਸੋ ਮਿਹਨਤ ਜ਼ਰੂਰ ਕਰੋ ਜਜ਼ਬੇ ਦੇ ਨਾਲ, ਜਨੂੰਨ ਦੇ ਨਾਲ, ਇੱਕ ਦਿਨ ਜ਼ਰੂਰ ਉਹ ਮਿਹਨਤ ਤੁਹਾਡੀ ਰੰਗ ਲੈ ਕੇ ਆਏਗੀ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, ਲੁਧਿਆਣਾ ਟਾਈਮ।